He is another than Mr. Sandeep Kambas. Anji, good morning. जाग रहे सारे? I think already excitement बहुत ज्यादा है. Thank you, thank you. हाँ जी, कौन कौन शोर करना चाहता है ईगल की तरह? सारे करना चाहते? पक्का? मैं अपनी शुरुआत करता एक छोटी जी इंट्रोडक्शन तो, सो दैट तुहानू मेरे बारे आइडिया लगे मैं कौन हाँ, किस तरह सिस्टम च आया, और तुसी मेरे नाल रिलेट कर पाओ अपनी जर्नी नू, और तुसी भी बहुत सारी चीज़ों अचीव कर पाओ. करना चाहते आप? मेरा नाम जिस तरह दस्या संदीप कंबोज है, और मैं एक कह लो हिस्टोरिक टाउन है साडा फिरोजपुर. वैसे काफ़ी बहुत ज़्यादा डिवेलपमेंट नहीं उत्थे, बहुत ज़्यादा अपॉर्चुनिटीज़ भी नहीं है. सो सपने बहुत बड़े सिगे फिरोजपुर तो बिलोंग करते करते मैं अपनी ग्रेजुएशन उत्थे कंप्लीट की. उस तो बाद अपनी पोस्ट ग्रेजुएशन करने के लिए मैं चंडीगढ़ के आया, और हूँ पिछले काफ़ी साल तो मैं चंडीगढ़ के सैटल हाँ मोहाली. मैं बीकॉम करने तो बाद अपनी पोस्ट ग्रेजुएशन मास्टर ऑफ बिजनेस एडमिनिस्ट्रेशन MBA की विद स्पेशलाइजेशन इन मार्केटिंग डिपार्टमेंट. और जिस तरह आपां नूं बचपन तो सब नूं सिखाया जाता है कि बहुत अच्छा पढ़िया जाए, पढ़ते पढ़ते बड़ी अच्छी एक नौकरी लभी जाए, सो नौकरी दी एक बचपन तो दिमाग चलती आती सी कि नौकरी करनी है, अच्छी जॉब करनी है, बड़ा कुछ करना है. सपने बहुत बड़े से, इसे करके मैं चंडीगढ़ चूज़ किया. मैं लाइफ में ऑर्डनरी नहीं जीना चाहता सी, कुछ ना कुछ एक्स्ट्रा ऑर्डनरी करना चाहता सी. ता ही मैंने लग्या, जो मैंने समझ आया, मैं चूज़ किया कि मैं चंडीगढ़ जाके MBA करांगा. और मैं MBA करन दे नाल नाल काफ़ी सारे कंपनी दे नाल एसोसिएट रहा, कई प्रोजेक्ट्स किए, सो दैट कि मेरी जब तक MBA कंप्लीट होए तो मैंने एक अच्छी की मिल जाए, जॉब मिल जाए. सो फाइनली करियर की शुरुआत की मैं अपनी एज ए मार्केटिंग एग्जीक्यूटिव एयरटेल कंपनी दे विच, जिहड़ी आपां नूं मोबाइल सर्विसेज देंदी है, प्रोवाइड करती है. और बड़ी छोटी जी सैलरी तो शुरू किया. उस समय हच लॉन्च होने वाली सी कंपनी, तो बहुत ज़्यादा वर्कलोड सी, बहुत ज़्यादा प्रेशर सीगा, और उस प्रेशर च असीं दिन रात काम किया, बड़ा अच्छा काम किया. उनकी रिकोगनीशन भी मिली, कुछ सैलरी हाइक्स भी मिले, और मार्केट च एक नाम भी बनना शुरू होया. और इन बिटवीन एक होर बड़ी वड्डी कंपनी जिहड़ी कि बिजनेस लॉन्च करने वाली सी, टाटा टैली सर्विसेज, उन्होंने अपने ऑपरेशन लॉन्च करने से, तो मैंने बड़ी अच्छी एक ऑफर मिली उतों, और मैं फाइनली टाटा इंडीकॉम में ज्वाइन किया. अराउंड साल सवा साल उत्थे जॉब करने के बाद, दो साल टाटा इंडीकॉम के मैं जॉब की एज ए मार्केटिंग कम्युनिकेशन मैनेजर. बड़ी अच्छा काम किया, दिन रात कंपनी लग के, और काफ़ी अच्छिया प्रमोशनस भी मिली, और दो साल के होर अच्छा नाम मिलिया मार्केट के. और फाइनली उस तो बाद एक होर बड़े अच्छे ब्रांड तो मैंने कॉल मिली. आइडिया वॉज अबाउट टू लॉन्च इन हिमाचल. आइडिया हिमाचल के लॉन्च होने वाला सीगा, और मैन ऑफर के अकॉर्डिंगली मैं आइडिया हिमाचल एज ए मार्केटिंग कम्युनिकेशन हैड ज्वाइन किया. और उत्थे आइडिया के ऑपरेशनस नूं मैं मैनेज किया, आइडिया के अलग अलग टाउनस विच असी सर्विसेज नूं लॉन्च किया. फाइनली कुछ महीने बाद ही मेरे एक बड़े अच्छे सीनियर ने, बड़ा अच्छी गाइडेंस मिली लाइफ तो, बड़ी अच्छी सपोर्ट मिली उन्होंने तो, उन्होंने फाइनली एक नई कंपनी ज्वाइन की. उस समय DTH सैक्टर लॉन्च होने वाला सीगा, उन्होंने डिश टीवी एज ए जोनल हैड ज्वाइन किया. तो मैंने उत्थे कॉल किया एज ए मार्केटिंग हैड पंजाब हरियाणा हिमाचल J&K, मैं एज ए मार्केटिंग हैड डिश टीवी काम किया. और उस तो बाद 3 साल उत्थे काम करते करते मैंने लग्या कि यार हुण मेरे लिए इत्थे सीखने लिए कुछ नहीं है, कुछ नवा करन दे लिए नहीं है, प्लस मेरे सपने होर वड्डे ने, मैंने ग्रोथ होर ज़्यादा चाहिए है. फिर फाइनली मैं एक होर ऑप्शन चूज़ की, LG इलैक्ट्रॉनिक्स, जिहड़ी अपने TV फ्रिज बना दी कंपनी. ऑलमोस्ट 2 साल मैं इत्थे काम किया एज ए मार्केटिंग हैड फॉर पंजाब. जिहड़ी मेरी सैलरी बड़ी छोटी जी अमाउंट तो शुरू हुई सी, बड़े अच्छे पैकेज से मैं पहुँचा, फैंसी डेजिग्नेशन से मैं पहुँचा. लोगों का अज भी सपना होंगे कि शायद उदा की जॉब मिल जाए, या उदा का मैनू डेजिग्नेशन मिल जाए, या उदा की सैलरी मैंने मिल जाए. पर सारे प्रोसैस के मैं देखा एक नवी चीज़ पैदा होनी शुरू हो गई सी, जिसका नाम की सीगा डिससैटिस्फैक्शन. सैलरी बढ़ रही थी, डेजिग्नेशन बढ़ रहे थे, बट डिससैटिस्फैक्शन नाम की एक चीज़ पैदा होनी शुरू हो गई सी. उनके पीछे बड़े सारे रीज़न से, बहुत बड़ा एक रीज़न यह इन बिटवीन मेरी शादी हो चुकी थी, शादी होने तो बाद बच्चा हो गया, और मेरे को टाइम नहीं सीगा.
ਵਰਕ ਪ੍ਰੈਸ਼ਰ ਇੰਨਾ ਜ਼ਿਆਦਾ ਸੀ, ਸਵੇਰੇ 8 ਵਜੇ ਜਾਣਾ, ਰਾਤ ਦਾ ਕੋਈ ਟਾਈਮ ਹੀ ਨਹੀਂ ਹੈ। ਸੋ ਉਸ ਸਾਰੇ ਪ੍ਰੋਸੈਸ ਦੇ ਵਿੱਚ ਮੈਨੂੰ ਲੱਗਿਆ ਕਿ ਯਾਰ ਇਹ ਸ਼ਾਇਦ ਕੁਛ ਠੀਕ ਨਹੀਂ ਹੋ ਰਿਹਾ, ਜਿਹੜਾ ਮੇਰਾ ਟਰੈਕ ਸੀਗਾ ਲਾਈਫ ਦਾ, ਜੋ ਮੈਂ ਸੋਚਦਾ ਸੀ ਮੈਂ ਆਹ ਬਣਾਗਾ ਉਹ ਬਣਾਗਾ, ਉਹ ਸ਼ਾਇਦ ਕਾਫੀ ਹੱਦ ਤੱਕ ਨਾ ਗਲਤ ਹੋ ਗਿਆ। ਔਰ ਮੈਨੂੰ ਡਿਸਸੈਟਿਸਫੈਕਸ਼ਨ ਦਾ ਜਿਹੜਾ ਕਹਿ ਲਓ ਉਹ ਲੈਵਲ ਵਧਣਾ ਸ਼ੁਰੂ ਹੋ ਗਿਆ। ਕੁਛ ਹੋਰ ਲਾਈਕ ਮਾਈਂਡਡ ਲੋਕ ਸੀਗੇ, ਅਸੀਂ ਆਪਸ ਡਿਸਕਸ ਕਰਨਾ ਸ਼ੁਰੂ ਕੀਤਾ, ਔਰ ਡਿਸਕਸ ਕਰਦੇ ਕਰਦੇ ਅਸੀਂ ਫਾਈਨਲੀ ਦੇਖਿਆ ਕਿ ਯਾਰ ਨੈਕਸਟ ਲੈਵਲ 'ਤੇ ਲਾਈਫ 'ਚ ਜਾਣ ਲਈ ਔਰ ਲਾਈਫ ਨੂੰ ਆਪਣੇ ਟਰਮਸ 'ਤੇ ਜੀਣ ਲਈ ਆਪਾਂ ਨੂੰ ਕੀ ਕਰਨਾ ਪਏਗਾ, ਆਪਾਂ ਨੂੰ ਕੋਈ ਨਾ ਕੋਈ ਬਿਜ਼ਨਸ ਕਰਨਾ ਪਏਗਾ। ਠੀਕ ਕਹਿ ਰਿਹਾ ਮੈਂ? ਫਿਰ ਅਸੀਂ ਕੁਛ ਨਾ ਕੁਛ ਬਿਜ਼ਨਸ ਆਪਸ਼ਨ ਨੂੰ ਵੀ ਸਰਚ ਆਊਟ ਕਰਨਾ ਸ਼ੁਰੂ ਕੀਤਾ, ਔਰ ਜੋ ਸਰਚ ਆਊਟ ਕਰਨਾ ਸ਼ੁਰੂ ਕੀਤਾ ਤਾਂ ਸਮਝ ਆਈ ਕਿ ਬਹੁਤ ਜ਼ਿਆਦਾ ਇਨਵੈਸਟਮੈਂਟ ਲੱਗੇਗੀ, ਬਹੁਤ ਜ਼ਿਆਦਾ ਰਿਸਕ ਹੈ, ਬਹੁਤ ਜ਼ਿਆਦਾ ਮਿਹਨਤ ਤਾਂ ਕਰਨੀ ਪਏਗੀ, ਮਿਹਨਤ ਕਰਨ ਲਈ ਅਸੀਂ ਤਿਆਰ ਹਾਂ, ਬਟ ਰਿਸਕ ਬਹੁਤ ਜ਼ਿਆਦਾ ਹੈ। ਚੱਲਣ ਦੇ ਚਾਂਸਿਸ ਕਿੰਨੇ ਹੁੰਦੇ ਬਿਜ਼ਨਸ ਦੇ? ਸ਼ਾਇਦ 1% ਵੀ ਨਹੀਂ। ਸੋ ਇਹ ਸਾਰੇ ਸਿਸਟਮ ਕਰਦੇ ਕਰਦੇ ਅਸੀਂ ਕੋਈ ਵੀ ਡਿਸੀਜ਼ਨ ਨਹੀਂ ਲੈ ਪਾਏ ਔਰ ਅਸੀਂ ਕਦੇ ਵੀ ਕੋਈ ਵੀ ਬਿਜ਼ਨਸ ਸ਼ੁਰੂ ਨਹੀਂ ਕਰ ਪਾਏ। ਸੋ ਫਾਈਨਲੀ ਕੀ ਹੋਇਆ, ਇੱਕ ਦਿਨ ਬੜੀ ਅੱਛੀ ਸਿਸਟਮ ਚੱਲਿਆ, ਮੇਰੇ ਬ੍ਰਦਰ ਜੋ ਮਿਸਟਰ ਮਨਦੀਪ ਕੰਬੋਜ, ਤੁਸੀਂ ਮੈਕਸਿਮਮ ਲੋਕ ਜਾਣਦੇ ਹੋ ਉਹਨਾਂ ਨੂੰ, ਉਹ ਆਲਰੇਡੀ ਇਸ ਬਿਜ਼ਨਸ ਦੇ ਵਿੱਚ ਸੀਗੇ। ਜਦੋਂ ਉਹਨਾਂ ਨੇ ਬਿਜ਼ਨਸ ਸ਼ੁਰੂ ਕੀਤਾ ਸੀਗਾ, ਉਦੋਂ ਸਮਹਾਉ ਸਾਡੇ ਦਿਮਾਗ 'ਚ ਵੀ ਸੀ ਐਜ਼ ਏ ਫੈਮਿਲੀ ਕਿ ਯਾਰ ਇੰਨੀ ਅੱਛੀ ਮਿਹਨਤ ਕਰਕੇ, ਇੰਨੀ ਸਟੱਡੀ ਕਰਕੇ, ਇੰਨਾ ਸਟਰਗਲ ਕਰਕੇ ਆਪਾਂ ਜੋਬ 'ਚ ਇਸ ਲੈਵਲ 'ਤੇ ਪਹੁੰਚੇ ਔਰ ਤੁਸੀਂ ਇਹ ਨਵਾਂ ਬਿਜ਼ਨਸ ਸ਼ੁਰੂ ਕਰਤਾ। ਕੰਪਨੀਜ਼ ਹੁੰਦੀਆਂ, ਕੰਪਨੀ ਆਉਂਦੀਆਂ ਜਾਂਦੀਆਂ, ਇੱਦਾਂ ਦੀ ਬੜੀ ਸਾਰੀ ਗੱਲਾਂ ਮਾਰਕੀਟ 'ਚ ਹੁੰਦੀਆਂ ਨਾ, ਆਪਾਂ ਨੂੰ ਮਿਲਦੀਆਂ ਸੁਣਨ ਨੂੰ। ਸੋ ਸਮਹਾਉ ਇਨੀਸ਼ਲੀ ਅਸੀਂ ਵੀ ਬਹੁਤ ਜ਼ਿਆਦਾ ਪੋਜ਼ਿਟਿਵ ਨਹੀਂ ਸੀਗੇ, ਬਟ ਇਸ ਟਾਈਮ ਨੂੰ ਆਲਮੋਸਟ 2-3 ਸਾਲ ਹੋ ਚੁੱਕੇ ਸੀਗੇ, ਹੀ ਵਾਜ਼ ਵੈਰੀ ਵੈਲ ਸੈਟਲਡ ਔਰ ਬੜੇ ਸਾਰੇ ਸਾਡੇ ਰਿਲੇਟਿਵਸ, ਬੜੇ ਸਾਰੇ ਕਾਮਨ ਫਰੈਂਡ ਜਿਹੜੇ ਆਲਰੇਡੀ ਉਹਨਾਂ ਦੇ ਨਾਲ ਬੜਾ ਅੱਛਾ ਕਰਨਾ ਸ਼ੁਰੂ ਕਰ ਚੁੱਕੇ ਸੀਗੇ। ਇੱਕ ਦਿਨ ਕੀ ਹੋਇਆ ਕਿ ਮੈਂ ਉਹ USA ਦੇ ਟੂਰ ਤੋਂ ਵਾਪਸ ਆਏ ਸੀਗੇ, ਮੈਂ ਉਸ ਦਿਨ ਬਾਈ ਚਾਂਸ ਘਰ ਸੀਗਾ ਔਰ ਮੈਂ ਉਹਨਾਂ ਦੀ ਫੋਟੋਗ੍ਰਾਫਸ ਦੇਖੀਆਂ ਲਾਸ ਵੇਗਸ ਦੀਆਂ, ਅਤੇ ਮੈਨੂੰ ਕਲਿੱਕ ਕੀਤੀਆਂ ਫੋਟੋਗ੍ਰਾਫ ਦੇਖਦੇ ਦੇਖਦੇ ਮੇਰੀਆਂ ਕੁਝ ਚੀਜ਼ਾਂ ਕਨੈਕਟ ਹੋਣੀਆਂ ਸ਼ੁਰੂ ਹੋਈਆਂ। ਮੈਨੂੰ ਲੱਗਿਆ ਯਾਰ ਇਹੀ ਤਾਂ ਲਾਈਫ ਹੈ ਜਿਹੜੀ ਮੈਂ ਲੱਭ ਰਿਹਾ ਸੀਗਾ, ਕਿ ਆਪਣੇ ਟਰਮਸ 'ਤੇ ਜੀਣਾ ਹੈ, ਦੁਨੀਆ ਭਰ 'ਚ ਘੁੰਮਣਾ ਫਿਰਨਾ ਹੈ ਔਰ ਸਾਰਾ ਸਿਸਟਮ ਦਾ ਸਾਰਾ ਕੰਟਰੋਲ ਕਿਹਦੇ ਕੋਲ ਹੈ? ਤੁਹਾਡੇ ਕੋਲ, ਆਪਣੇ ਕੋਲ ਹੈ। ਔਰ ਰਿਸਕ ਕਿੰਨਾ ਹੈ? ਕੋਈ ਵੀ ਰਿਸਕ ਨਹੀਂ ਹੈ। ਸੋ ਮੈਨੂੰ ਲੱਗਿਆ ਕਿਤੇ ਨਾ ਕਿਤੇ ਚੀਜ਼ ਕਲਿੱਕ ਕਰ ਲਈ ਹੈ। ਸੋ ਪ੍ਰੋਡਕਟ ਮੈਂ ਆਲਰੇਡੀ ਯੂਜ਼ ਕਰ ਹੀ ਰਿਹਾ ਸੀ, ਫੋਰਐਵਰ ਦੇ ਪ੍ਰੋਡਕਟ ਚੰਗੇ ਹੁੰਦੇ ਆ, ਬੜੇ ਅੱਛੇ ਰਿਜ਼ਲਟਸ ਮਿਲ ਰਹੇ ਸੀ, ਅਸੀਂ ਬੜੇ ਸਾਰੇ ਪਰਸਨਲ ਕੇਅਰ, ਸਕਿਨ ਕੇਅਰ ਔਰ ਆਪਣੇ ਨੋਰਮਲ ਰੂਟੀਨ, ਨਿਊਟ੍ਰੀਸ਼ਨ, ਐਲੋਵੇਰਾ, ਇਹ ਸਾਰੇ ਪ੍ਰੋਡਕਟ ਆਲਰੇਡੀ ਯੂਜ਼ ਕਰ ਰਿਹਾ ਸੀ। ਸਮ ਹੋ ਮੈਂ ਪ੍ਰੋਡਕਟ ਤੋਂ ਬੜਾ ਸੈਟਿਸਫਾਈਡ ਸੀਗਾ ਔਰ ਜਦੋਂ ਮੈਂ ਇਹਨੂੰ ਆਪਣੇ ਬਿਜ਼ਨਸ ਨਾਲ ਰਿਲੇਟ ਕਰਨਾ ਸ਼ੁਰੂ ਕੀਤਾ, ਮੈਂ ਤਾਂ ਬਿਜ਼ਨਸ ਪਲਾਨ ਨੂੰ ਚੰਗੀ ਤਰ੍ਹਾਂ ਸਮਝਿਆ, ਮੈਨੂੰ ਇੱਕੋ ਹੀ ਸਮਝ ਆਈ, ਜਿਹੜਾ ਮੈਂ ਬਿਜ਼ਨਸ ਆਲਰੇਡੀ ਕਰ ਰਿਹਾ ਅਲੱਗ ਅਲੱਗ ਕੰਪਨੀਆਂ ਵਾਸਤੇ, ਇਹ ਆਲਮੋਸਟ ਉਸੇ ਤਰ੍ਹਾਂ ਦਾ ਬਿਜ਼ਨਸ ਹੈ, ਬਲਕਿ ਉਹਦੀ ਵੀ ਪਿਓਰੈਸਟ ਫਾਰਮ ਹੈ, ਕਿਉਂਕਿ ਇੱਥੇ ਵੀ ਡਿਸਟ੍ਰੀਬਿਊਸ਼ਨ ਨੈਟਵਰਕ ਬਣੇਗਾ, ਇੱਥੇ ਵੀ ਪ੍ਰੋਡਕਟ ਹੈ ਔਰ ਪ੍ਰੋਡਕਟ ਦੀ ਕੁਆਲਿਟੀ ਬਹੁਤ ਵਧੀਆ ਹੈ, 40 ਸਾਲ ਦਾ ਐਕਸਪੀਰੀਅੰਸ ਹੈ ਔਰ ਕਿਤੇ ਨਾ ਕਿਤੇ ਮਾਰਕੀਟ ਉਸ ਪ੍ਰੋਡਕਟ ਦੀ ਹੈ ਜਿਹੜੀ ਕਿ ਫਿਊਚਰਿਸਟਿਕ ਡਿਮਾਂਡ ਹੈ, ਵੈਲਨੈਸ ਦਾ ਟ੍ਰੈਂਡ ਆ ਰਿਹਾ ਹੈ। ਠੀਕ ਹੋਏਗਾ ਫਿਰ? ਸੋ ਫਾਈਨਲੀ ਮੈਂ ਸੋਚਦੇ ਸੋਚਦੇ ਡਿਸੀਜ਼ਨ ਲਿੱਤਾ ਔਰ ਅੱਜ ਪਿਛਲੇ 7 ਸਾਲ ਤੋਂ ਮੈਂ ਫੋਰਐਵਰ ਨੂੰ ਐਜ਼ ਏ ਫੁੱਲ ਟਾਈਮ ਬਿਜ਼ਨਸ ਕਰ ਰਿਹਾ। ਮੈਨੂੰ ਇਹ ਸਮਝ ਆਈ ਸੀ ਕਿ ਜੋ ਮੇਰਾ ਵਰਕਲੋਡ ਹੈ ਔਰ ਜੋ ਮੇਰਾ ਜੋਬ ਪ੍ਰੋਫਾਈਲ ਹੈ ਉਹਦੇ ਨਾਲ ਮੈਂ ਇਹਨੂੰ ਪਾਰਟ ਟਾਈਮ ਨਹੀਂ ਕਰ ਸਕਦਾ। ਸੋ ਅੱਜ ਤੋਂ ਆਲਮੋਸਟ 7 ਸਾਲ ਪਹਿਲਾਂ ਮੈਂ ਡਿਸਾਈਡ ਕੀਤਾ, ਡਿਸੀਜ਼ਨ ਲਿੱਤਾ ਔਰ ਫੋਰਐਵਰ ਨੂੰ ਫੁੱਲ ਟਾਈਮ ਕਰਨਾ ਸ਼ੁਰੂ ਕੀਤਾ। ਕਰਦੇ ਕਰਦੇ ਕੀ ਹੋਇਆ, ਸਭ ਤੋਂ ਪਹਿਲਾ ਸਟੈਪ ਮੈਨੂੰ ਕੀ ਸਮਝ ਆਇਆ, ਕਿਉਂਕਿ ਮੈਂ ਇੱਥੇ ਦੌੜ ਦੇ ਵਿੱਚ ਨਹੀਂ ਆਇਆ ਸੀ, ਮੈਂ ਇੱਥੇ ਮੈਨੇਜਰ ਬਣਨ ਦੇ ਲਈ ਨਹੀਂ ਆਇਆ ਸੀਗਾ, ਮੈਂ ਇੱਥੇ ਕੈਰੀਅਰ ਬਣਾਉਣ ਦੇ ਲਈ ਆਇਆ ਸੀਗਾ। ਸੋ ਮੈਨੂੰ ਸਮਝ ਇਹ ਆਈ ਕਿ ਮੈਂ ਮੈਨੇਜਰ ਦੀ ਦੌੜ 'ਚ ਨਹੀਂ ਪਹੁੰਚਣਾ। ਸੋ ਮੈਂ ਕੀ ਕੀਤਾ, ਪਹਿਲਾਂ ਚੰਗੀ ਤਰ੍ਹਾਂ ਇਹਨੂੰ ਐਕਸਪਲੋਰ ਕੀਤਾ ਐਜ਼ ਐਨ ਓਪਰਚੁਨਿਟੀ। ਮੈਨੂੰ ਕਾਫੀ ਕੁਛ ਆਈਡੀਆ ਲੱਗ ਚੁੱਕਿਆ ਸੀ ਆਲਰੇਡੀ, ਬਿਜ਼ਨਸ ਕੀ ਹੈ, ਕੰਪਨੀ ਕੀ ਹੈ, ਪ੍ਰੋਡਕਟਸ ਕੀ ਹੈ, ਬਟ ਉਹ ਆਈਡੀਆ ਲਗਾਉਣ ਦੇ ਲਈ ਮੈਂ ਅੱਛੀ ਤਰ੍ਹਾਂ ਸਾਰਾ ਲਿਟਰੇਚਰ ਪੜ੍ਹਿਆ, ਕੰਪਨੀ ਨੂੰ ਹੋਰ ਜਾਣਕਾਰੀ ਲਿੱਤੀ, ਇੰਟਰਨੈਸ਼ਨਲ ਲੈਵਲ 'ਤੇ ਵੀ ਕੰਪਨੀ ਨੂੰ ਸਰਚ ਕੀਤਾ, ਕੰਪਨੀ ਕਿੱਥੇ ਕਿੱਥੇ ਕੀ ਕਰ ਰਹੀ ਹੈ ਜਾਂ ਹੋਰ ਲਿਟਰੇਚਰ ਜੋ ਇੰਟਰਨੈਸ਼ਨਲ ਲੈਵਲ 'ਤੇ ਮੈਨੂੰ ਮਿਲਿਆ। ਬਹੁਤ ਸਾਰੀਆਂ ਟ੍ਰੇਨਿੰਗਸ ਲਿੱਤੀਆਂ ਮੈਂ, RDO 'ਚ ਵੀ ਟ੍ਰੇਨਿੰਗਸ ਹੁੰਦੀਆਂ ਸੀ, ਸੀਨੀਅਰਸ ਦੀਆਂ ਵੀ ਟ੍ਰੇਨਿੰਗ ਲਿੱਤੀਆਂ। ਸੋ ਚੰਗੀ ਤਰ੍ਹਾਂ ਐਕਸਪਲੋਰ ਕਰਕੇ ਮੈਂ ਕੀ ਕਰਨਾ ਸ਼ੁਰੂ ਕੀਤਾ, ਇਹਨੂੰ ਇੱਕ ਪਲਾਨ ਦੇ ਅਕੋਰਡਿੰਗਲੀ ਸ਼ੇਅਰ ਕਰਨਾ ਸ਼ੁਰੂ ਕੀਤਾ ਔਰ ਕਰਦੇ ਕਰਦੇ ਹੌਲੀ ਹੌਲੀ ਇੱਕ ਟੀਮ ਬਣਨੀ ਸ਼ੁਰੂ ਹੋ ਗਈ, ਟੀਮ ਬਣਦੇ ਬਣਦੇ ਬਿਜ਼ਨਸ ਖੜ੍ਹਾ ਹੋਣਾ ਸ਼ੁਰੂ ਹੋ ਗਿਆ, ਖੜ੍ਹਾ ਹੁੰਦੇ ਹੁੰਦੇ ਅਤੇ ਮੈਂ ਮੈਨੇਜਰ ਬਣ ਗਿਆ। ਹੁਣ ਦੋਸਤੋ ਮੇਰੀ ਮੈਨੇਜਰ ਦੀ ਫੋਟੋ ਇੱਥੇ ਨਹੀਂ ਹੈ, ਕਿਉਂਕਿ ਮੈਨੂੰ ਲੱਭੀ ਨਹੀਂ, ਕਿਉਂਕਿ ਮੈਂ ਮੈਨੇਜਰ ਬਣਨ ਆਇਆ ਨਹੀਂ ਸੀਗਾ। ਜੋ ਮੇਰੀ ਇਨਕਮ ਸੀਗੀ, ਜੋ ਮੈਨੂੰ ਚਾਹੀਦੀ ਸੀਗੀ, ਜਿਸ ਟਾਈਪ ਦਾ ਲਾਈਫ ਸਟਾਈਲ ਚਾਹੀਦਾ ਸੀਗਾ, ਉਹ ਐਕਚੁਅਲ 'ਚ ਆਪਾਂ ਦੇਖੀਏ ਤਾਂ ਸੀਨੀਅਰ ਮੈਨੇਜਰ ਤੋਂ ਹੀ ਸ਼ੁਰੂ ਹੁੰਦਾ। ਸੀਨੀਅਰ ਮੈਨੇਜਰ ਬਣਿਆ ਮੈਂ, ਕਰਦੇ ਕਰਦੇ ਟੀਮ ਹੋਰ ਵਧਣੀ ਸ਼ੁਰੂ ਹੋ ਗਈ, ਬਿਜ਼ਨਸ ਹੋਰ ਵਧਣਾ ਸ਼ੁਰੂ ਹੋ ਗਿਆ, ਪੂਰੇ ਇੰਡੀਆ 'ਚ ਫੈਲਣਾ ਸ਼ੁਰੂ ਹੋ ਗਿਆ। ਫਾਈਨਲੀ ਮੈਂ ਹੁਣ ਸੋਰਿੰਗ ਮੈਨੇਜਰ ਬਣ ਚੁੱਕਿਆ ਆਲਰੇਡੀ। ਜਿੰਨੀਆਂ ਵੀ ਕੁਆਲੀਫਿਕੇਸ਼ਨ ਆਪਣੀ ਲਿਸਟ ਵਿੱਚ ਲਿਖੀਆਂ ਜਾਂਦੀਆਂ, ਆਲਮੋਸਟ ਸਾਰੀਆਂ ਮੈਂ ਅਚੀਵ ਕਰ ਚੁੱਕਿਆ। ਕਾਰ ਪਲਾਨਸ, ਮਿਲੀਅਨੇਅਰ ਕਲੱਬ,
चेयरमैन बोनस दो बार ही मैं क्वालीफाई कर चुके हैं, मेरी टीम्स बड़े सारे लोग क्वालीफाई कर चुके हैं, चार बार मैं मैनेजर रिट्रीट से अलग अलग टूर इंडिया के लग्जोरियस प्रॉपर्टीज जिहड़ियां एग्जॉटिक प्रॉपर्टीज़ ने उत्थे इंजॉय कर चुके अपनी फैमिली के नाल। सब तो बेस्ट चीज़ जिहड़ी हुई मेरे नाल, मैनू फॉरएवर USA जाने का मौका मिलिया, कंपनी का जिहड़ा होम ऑफिस है जिहड़ा आप दिखाते हैं या देखते हैं प्रेजेंटेशन दे विच, वह विजिट करन दा मौका मिलिया, जिथों मेरी फेथ होर कई गुणा वध गई, कई हज़ार गुणा वध गई। रैक्स सर दे नाल टाइम स्पेंड करन दा मौका मिलिया तो समझ आई कि यार इस तो उपर कोई चीज़ ही नहीं है, जिस लैवल पर भी आप फॉरएवर नूं देखते हैं इतने सोचते हैं शायद आप 1% भी नहीं देखते हैं जो अपन होम ऑफिस जाके रैक्स सर दे नाल टाइम स्पेंड करके समझ आया। फॉरएवर के प्रोडक्ट्स कितने बनते हैं, प्रोडक्ट पर फेथ होंगे अपन, वो प्रोडक्ट नूं बनदिया होया देखा उत्थे कितना हाइजीन है, किस लैवल पर क्वालिटी नूं मेनटेन किया जाता है। सो न्यूट्रासूटिकल जिथे अपने सप्लीमेंट्स बनते हैं उत्थे जाने का मौका मिले, एलोवेरा ऑफ अमेरिका जिथे अपने एलोवेरा ड्रिंक्स ते होर बड़े सारे पर्सनल केयर स्किन केयर के प्रोडक्ट्स मिलते हैं बनते हैं उत्थे, उन्होंने देखने का मिला मौका मिलया। इनफैक्ट मैं दो बार जा चुका उत्थे, लास्ट ईयर भी जाके आया, उस तो अलावा मैं बहुत सारी कंट्रीज़ के इंटरनेशनल लैवल पर घूम चुका कंपनी के थ्रू, जो शायद मेरा एक सपना सी, मैंने इतने लिया एक बहुत वाला ट्रिगर पॉइंट भी सगा, पैसे मैं ऑलरेडी जॉब भी अच्छे कमा रहा, अगर हूँ हूँ तो शायद होर भी कमाता रहा, पर एक लाइफ स्टाइल सगा टर्म्स से जीना सी प्लस इंटरनेशनल घूमना फिरना सगा, उन्होंने एक बड़ी वीड्डी चीज़ सी। तो फॉरएवर ने मैंने बड़ी सारी कंट्रीज घूमन का मौका मिलता, फिनिक्स एरिजोना USA के रैक्सर के नाल, लॉस वेगस अच्छी जगह है, एक पुरानी कहावत सी जिन्हें लाहौर नहीं देखा वो जमया नहीं, सुनी किसी ने, मैनू लगता है कि अज जे आप लॉस वेगस नहीं जम देखा तो शायद जमण का फायदा नहीं होया। सो बड़ी ही अमेजिंग जगह है, उत्थे टाइम स्पेंड करन दा काफ़ी दिन घूमन फिरन दा चीज़ों इंजॉय करन दा मौका मिलया। डैलस टैक्सस फॉरएवर द साउथ फोक रैंच उत्थे जाण दा मौका मिलया, कैलीफोर्निया के पहाड़ों लाइव बर्फ नूं देखण दा मौका मिलया, जिंदगी मैं पहली बार बर्फ नूं इंजॉय किया, मैं तुहानूं दस्सिया मैं आइडिया दे विच हिमाचल च सीगा, उत्थे जदों बर्फ पैंदी सी असीं नीचे भज जांदे सीगे क्योंकि TV ते न्यूज़ की आंदी अपने जनजीवन अस्त व्यस्त है ना, उत्थे रोटी नहीं मिलनी, दुध नहीं मिलना, कुछ मिलना नहीं, तो असीं नीचे भज जांदे सीगे कि यार उत्थे कोई दिक्कत ना हो जाए, खाने पीने तो ना बैठ दिए। पहली बारी लाइफ दे विच मैं स्नो नूं इंजॉय किया, लाइव स्नो नूं कैलीफोर्निया के पहाड़ों पर, क्या इनवायरमेंट सी, बड़ा ही मज़ेदार सीगा। लेक तो है, बड़ी अमेजिंग जगह है, चारों तरफ पहाड़ ने, सेंटर च एक लेक है, बड़ा ही मज़ा आया उत्थे, उत्थे बड़े अच्छे होटल च सानू रहण दा मौका मिलिया, हारज एंड हारवीज़ इंटरनेट पर चैक करोगे इट इज़ अ 7-स्टार होटल, बड़ी ही अच्छी प्रॉपर्टी सी, बड़ा ही लग्जरियस ट्रीटमेंट मिलिया उत्थे। कैनकन मैक्सीको दुनिया का सब तो कॉस्टली डेस्टिनेशन मनिया जाता ट्रैवल डेस्टिनेशन, उत्थे जाने का मौका मिलिया, मेरे नाल नाल मेरी टीम के बड़े सारे लोगों ने भी जाना शुरू करता, उन्होंने अचीवमेंट्स करनिया शुरू कीतिया, न्यूयॉर्क टाइम स्ट्रीट सिंगापुर मरीना बे सैंड दुनिया का सब तो बेहतरीन होटल मनिया जाता है, उत्थे रहने का मौका मिलिया। एथन ग्रीस फॉरएवर का ऑफिस तुसी देखते होगे शायद फोटोग्राफ्स दे विच, उत्थे जाने का मौका मिलिया। कोस्टानावर यू नो ग्रीस दे विच बड़ा ही अमेजिंग जगह है, एक आइलैंड है, उत्थे बड़े लग्जरी रिजॉर्ट दे विच हर रूम के बाहर एक स्विमिंग पूल सी, उत्थे रहने का मौका मिलिया, बड़ा ही अच्छा मज़ेदार ट्रीटमेंट है। ये गल्लां शायद मैं एक एक फोटो दस रहा, मेरे को कई कई 100 GB डेटा है इन्हों का और मैं भी दोबारा नहीं देख पाया और लफ्ज़ां च फिर शायद इन्हों बयान नहीं किया जा सकता, बड़ा ही अमेजिंग ट्रीटमेंट सीगा। दुबई अच्छी लगती है आपू, दुबई के भी सानू JW Marriott मर्किस होटल के रहन का मौका मिलया, लास्ट ईयर फिर डैलस जाने का मौका मिलया, हुण लेटेस्ट असी स्टॉकहोम के जाके आए, बड़ा ही अमेजिंग ट्रीटमेंट सीगा, बड़ी ही ब्यूटीफुल कंट्री सी। किदा लग्या सफ़र, ठीक लग्या, ठीक लगी लाइफ, कौन कौन लेना चाहता इदा की लाइफ, सारे लेना चाहते आप पक्का, किदा मिलेगी, ज्वाइन करके मिल देगी, फॉर्म भर के मिल देगी, की करना पेगा आपां नूं, सीक्रेट जानना चाहते हो, की करना पेगा आपां नूं, इदां दुनिया पूरी घूमनी चाहते हो, इदां दा ग्लोब मैं अपने टेबल ते रख्या होया ऑफिस दे विच और मैं मार्क करता रहना, हले भी बड़ा सारा पिया है, हले उम्र भी बहुत पई है, आप हौली हौली सारा कवर अप कर देना, तुसीं करना चाहते हो, सीक्रेट जानना चाहते हो, किदां होएगा पक्का, लो जी सीक्रेट अनवील कर दिए, सीक्रेट की है, ईगल मैनेजर क्वालिफिकेशन, ऑलरेडी इन दी वीडियो भी डिस्प्ले हुई है, कुछ सर ने भी दस्या है, ईगल मैनेजर क्वालिफिकेशन मैनू बिजनेस जाके मैं ऑलरेडी कॉरपोरेट दे विचों आया सीगा, उत्थे असी बड़ा सारा डेटा दे विच खेलदे सी, बहुत सारा डेटा दे उत्ते, सारियां कंपनियां डेटा दे उत्ते चलदियां है ना, सारा कुछ डेटा दे उत्ते प्लान किया जाता है कि हो रहा है किदां हो रहा है,
ਸੋ ਮੈਨੂੰ ਵੀ ਸਮਝ ਆਈ ਔਰ ਮੈਂ ਦੇਖਿਆ ਇੰਟਰਨੈਸ਼ਨਲ ਲੈਵਲ 'ਤੇ ਵੀ ਇਹ ਚੀਜ਼ਾਂ ਨੂੰ ਮੋਨੀਟਰ ਕੀਤਾ ਜਾ ਰਿਹਾ, ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ। ਮੈਨੂੰ ਇੱਕੋ ਚੀਜ਼ ਸਮਝ ਆਈ, ਅਗਰ ਆਪਾਂ ਈਗਲ ਮੈਨੇਜਰ ਕੁਆਲੀਫਿਕੇਸ਼ਨ ਦੇ ਉੱਤੇ ਫੋਕਸ ਕਰਦੇ ਹਾਂ, ਬੜੇ ਸਾਰੇ ਲੋਕ ਇੱਥੇ ਆਉਂਦੇ ਔਰ ਦੌੜ ਦੌੜ ਦੇ ਵਿੱਚ ਨਾ ਮੈਨੇਜਰ ਬਣਨ ਦੀ ਦੌੜ 'ਚ ਹੀ ਫਸੇ ਰਹਿ ਜਾਂਦੇ ਨੇ। ਮੈਨੇਜਰ ਬਣ ਕੇ ਬੜੇ ਸਾਰੇ ਲੋਕ ਛੱਡ ਵੀ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਨੈਕਸਟ ਟਾਰਗੇਟ ਹੀ ਨਹੀਂ ਪਤਾ ਹੁੰਦਾ। ਆਪਾਂ ਅਗਰ ਫੋਰਐਵਰ ਦੇ ਵਿੱਚ ਆਏ ਹਾਂ, ਫੋਰਐਵਰ ਦੁਨੀਆ ਦੀ ਸਭ ਤੋਂ ਬਿਹਤਰੀਨ ਓਪਰਚੁਨਿਟੀ ਹੈ। ਕਾਹਦੇ ਲਈ? ਮੈਨੇਜਰ ਬਣਨ ਦੇ ਲਈ, ਕੈਰੀਅਰ ਬਣਾਉਣ ਦੇ ਲਈ। ਕੈਰੀਅਰ ਕੀ ਹੁੰਦਾ? ਇੱਕ ਮਹੀਨੇ ਲਈ, ਦੋ ਮਹੀਨੇ ਲਈ, ਛੇ ਮਹੀਨੇ ਲਈ, ਪੁਸ਼ਤਾਂ ਦੇ ਲਈ ਬਣ ਸਕਦਾ ਹੈ ਕਰੀਅਰ। ਜਨਰੇਸ਼ਨ ਟੂ ਜਨਰੇਸ਼ਨ ਆਪਣਾ ਪਲਾਨ ਚੱਲਦਾ ਹੈ, ਇੱਦਾਂ ਹੀ ਨਾ। ਸੋ ਇਸ ਪਲਾਨ 'ਚ ਅਗਰ ਆਪਾਂ ਸਕਸੈਸਫੁਲ ਹੋਣਾ ਤਾਂ ਮੈਨੂੰ ਸਮਝ ਆਈ ਕਿ ਆਪਾਂ ਈਗਲ ਮੈਨੇਜਰ ਕੁਆਲੀਫਿਕੇਸ਼ਨ ਦੇ ਉੱਤੇ ਅਗਰ ਫੋਕਸ ਕਰਦੇ ਹਾਂ, ਜੋ ਕਿ ਬੜੀ ਸਿੰਪਲ ਹੈ, ਕਰਨਾ ਕੀ ਹੈ? ਮੈਨੇਜਰ ਬਣੇ ਆਪਾਂ, ਕਿੰਨੇ ਸੀ ਸੀ ਕਰਨੇ ਪੈਂਦੇ ਆਪਾਂ ਨੂੰ? ਹਾਂਜੀ, 120 ਸੀ ਸੀ, 60 ਸੀ ਸੀ ਅ ਮੰਥ। ਅਗਰ ਆਪਾਂ ਸਿੰਪਲ ਇਹੀ ਆਪਣੀ ਐਵਰੇਜ ਨੂੰ ਮੇਨਟੇਨ ਕਰਕੇ ਚੱਲਦੇ ਹਾਂ ਕਿ ਆਪਾਂ 60 ਸੀ ਸੀ ਦੀ ਐਵਰੇਜ ਬਿਜ਼ਨਸ ਦੀ ਮੇਨਟੇਨ ਕਰਕੇ ਚੱਲਦੇ ਹਾਂ, 12 ਮਹੀਨੇ 'ਚ ਕਿੰਨਾ ਬਿਜ਼ਨਸ ਹੋ ਜਾਏਗਾ? 720 ਸੀ ਸੀ, 720 ਸੀ ਸੀ। ਕੁਆਲੀਫਿਕੇਸ਼ਨ ਪੀਰੀਅਡ ਕੀ ਕਹਿੰਦਾ ਹੈ? ਕਿ 1 ਮਈ ਤੋਂ ਤੁਹਾਡੀ ਕੁਆਲੀਫਿਕੇਸ਼ਨ ਸਟਾਰਟ ਹੁੰਦੀ ਹੈ, 30 ਅਪ੍ਰੈਲ ਤੱਕ ਚੱਲਦੀ ਹੈ। ਅਗਰ ਤੁਸੀਂ ਮੈਨੇਜਰ ਹੋ ਤਾਂ ਤੁਸੀਂ ਇਹਨੂੰ ਕੁਆਲੀਫਾਈ ਕਰ ਸਕਦੇ ਹੋ, ਕਿਉਂਕਿ ਕੁਆਲੀਫਿਕੇਸ਼ਨ ਮੈਨੇਜਰ ਤੋਂ ਬਾਅਦ ਸ਼ੁਰੂ ਹੁੰਦੀ ਹੈ, 1 ਮਈ ਟੂ 31 ਅਪ੍ਰੈਲ। ਹੁਣ ਕਿਹੜਾ ਮਹੀਨਾ ਚੱਲ ਰਿਹਾ ਆਪਣੇ ਕੋਲ? ਮਿਡ ਆਫ ਜੂਨ ਬੈਠੇ ਆਪਾਂ, ਆਲਮੋਸਟ ਆਪਣੇ ਕੋਲ 10.5 ਮਹੀਨੇ ਬਚੇ ਹੋਏ ਨੇ ਅੱਜ ਵੀ। ਮੈਨੇਜਰ ਬੈਠੇ ਸੀ ਹਾਲ ਦੇ ਵਿੱਚ? ਕੋਈ ਕਿੰਨੇ ਕੁ ਬੈਠੇ ਹੈ? ਬਹੁਤ ਸਾਰੇ ਬੈਠੇ ਹੈ। 10.5 ਮਹੀਨੇ 'ਚ ਕੁਆਲੀਫਾਈ ਕਰਾਂਗੇ ਫਿਰ ਆਪਾਂ। ਕਰਨਾ ਕੀ? ਸਿੰਪਲ ਉਹੀ ਐਵਰੇਜ ਮੇਨਟੇਨ ਕਰਨੀ ਹੈ ਆਪਾਂ, 60 ਸੀ ਸੀ ਦੀ ਐਵਰੇਜ ਮੇਨਟੇਨ ਕਰਨੀ ਹੈ। 60 ਸੀ ਸੀ ਦੀ ਐਵਰੇਜ ਮੇਨਟੇਨ ਕਰਦੇ ਕਰਦੇ ਆਪਾਂ 100 ਸੀ ਸੀ ਜਿਹੜੇ ਨੇ ਉਹ ਨਵੇਂ ਡਿਸਟ੍ਰੀਬਿਊਟਰ ਤੋਂ ਕਰਨੇ ਹੈ, ਜਿਨ੍ਹਾਂ ਨੂੰ ਹਾਲੇ ਸਾਲ ਨਹੀਂ ਹੋਇਆ ਬਿਜ਼ਨਸ 'ਚ ਜੁਆਇਨ ਕੀਤੇ ਹੋਏ। ਪਲੱਸ ਇਸੇ ਸਾਰੇ ਪ੍ਰੋਸੈਸ ਦੇ ਵਿੱਚ ਆਪਾਂ 2 ਸੁਪਰਵਾਈਜ਼ਰ ਵੀ ਨਵੇਂ ਬਣਾਉਣੇ, ਜਿਹੜੇ ਇਸੇ ਕੁਆਲੀਫਿਕੇਸ਼ਨ ਪੀਰੀਅਡ ਦੇ ਵਿੱਚ ਹੀ ਜੁੜੇ ਹੋਣ। ਸੋ ਐਜ਼ ਏ ਪ੍ਰੋਸੈਸ ਅਗਰ ਆਪਾਂ ਰੂਟੀਨ ਰਿਕਰੂਟਮੈਂਟ ਵੀ ਕਰ ਰਹੇ ਹਾਂ, ਡਿਵੈਲਪਮੈਂਟ ਵੀ ਕਰ ਰਹੇ ਹਾਂ, ਤਾਂ ਲੋਕ ਨਵੇਂ ਜੁਆਇਨ ਵੀ ਹੋ ਰਹੇ ਨੇ, ਸਿਰਫ 2 ਬੰਦਿਆਂ ਨੂੰ ਵੀ ਆਪਾਂ ਸੁਪਰਵਾਈਜ਼ਰ ਬਣਾ ਦਿੰਦੇ ਹਾਂ। ਸੌਖਾ ਕੰਮ ਹੈ? ਔਖਾ ਕੰਮ ਹੈ? ਅਗਰ ਆਪਾਂ 120 ਸੀ ਸੀ ਕਰਕੇ ਮੈਨੇਜਰ ਬਣ ਸਕਦੇ ਹਾਂ, ਨੀਚੇ ਟੀਮ ਆਲਰੇਡੀ ਬਣੀ ਹੋਏਗੀ ਨਾ, ਕੁਛ ਲੈਵਲ ਉਹਨਾਂ ਦੇ ਵੀ ਅਚੀਵ ਹੋਣਗੇ। ਅਗਰ ਤੁਸੀਂ ਮੈਨੇਜਰ ਬਣ ਸਕਦੇ ਹੋ, ਸੁਪਰਵਾਈਜ਼ਰ ਬਣਾਏ ਜਾ ਸਕਦੇ, ਕੁਆਲੀਫਿਕੇਸ਼ਨ ਈਜ਼ੀ ਹੈ। ਅਗਰ ਇਹ ਤੁਸੀਂ ਅਚੀਵ ਕਰ ਲੈਂਦੇ ਹੋ ਤਾਂ ਫਿਰ ਕੀ ਮਿਲੇਗਾ ਤੁਹਾਨੂੰ? ਬੈਨੀਫਿਟ ਕੀ ਮਿਲਣਗੇ? ਈਗਲ ਮੈਨੇਜਰ ਦਾ ਸਟੇਟਸ ਮਿਲੇਗਾ ਤੁਹਾਨੂੰ, ਜੋ ਕਿ ਹਰ ਸਾਲ ਰੀਨਿਊ ਹੁੰਦਾ। ਔਰ ਅਗਰ ਤੁਸੀਂ ਈਗਲ ਮੈਨੇਜਰ ਹੋ, ਈਗਲ ਮੈਨੇਜਰ ਬਣ ਜਾਂਦੇ ਹੋ, ਔਰ ਅਗਰ ਤੁਸੀਂ ਸੀਨੀਅਰ ਮੈਨੇਜਰ ਹੋ, ਤੁਸੀਂ ਖੁਦ ਈਗਲ ਮੈਨੇਜਰ ਦੀ ਕੁਆਲੀਫਿਕੇਸ਼ਨ ਅਚੀਵ ਕਰਦੇ ਹੋ, ਔਰ ਆਪਣੇ ਨੀਚੇ ਵੀ ਇੱਕ ਟੀਮਮੇਟ ਨੂੰ ਆਪਣੇ ਮੈਨੇਜਰ ਨੂੰ ਕੁਆਲੀਫਿਕੇਸ਼ਨ ਅਚੀਵ ਕਰਾਉਂਦੇ, ਤਾਂ ਤੁਹਾਨੂੰ ਈਗਲ ਮੈਨੇਜਰ ਦਾ ਸਟੇਟਸ ਮਿਲ ਜਾਂਦਾ। ਅਗਰ ਤੁਸੀਂ ਸੋਰਿੰਗ ਮੈਨੇਜਰ ਹੋ ਤਾਂ ਆਪਣੇ ਨੀਚੇ ਤੁਸੀਂ 3 ਜਣਿਆਂ ਨੂੰ ਡਿਫਰੈਂਟ ਲਾਈਨ ਦੇ ਵਿੱਚ ਅਗਰ ਈਗਲ ਮੈਨੇਜਰ ਸਟੇਟਸ ਅਚੀਵ ਕਰਾਉਣ 'ਚ ਹੈਲਪ ਕਰਦੇ ਹੋ, ਔਰ ਨਾਲ ਹੀ ਤੁਸੀਂ ਖੁਦ ਵੀ ਕੁਆਲੀਫਾਈ ਕਰਦੇ ਹੋ, ਤਾਂ ਤੁਹਾਨੂੰ ਈਗਲ ਮੈਨੇਜਰ ਦਾ ਸਟੇਟਸ ਮਿਲ ਜਾਂਦਾ। ਇਸ ਤਰ੍ਹਾਂ ਹੀ ਸਫਾਇਰ ਮੈਨੇਜਰ 'ਤੇ 6, ਔਰ ਇਸ ਤਰ੍ਹਾਂ ਇਹ ਵੱਧਦੀ ਜਾਂਦੀ ਹੈ। ਇਹਨੂੰ ਕੰਪਲੀਟ ਲੈਵਲ 'ਤੇ ਤੁਸੀਂ ਅਗਰ ਇਹਨਾਂ ਦੀ ਅੰਡਰਸਟੈਂਡਿੰਗ ਲੈਣੀ ਹੈ, ਕੰਪਲੀਟ ਡਿਟੇਲ ਆਪਣੀ ਅਵੇਲੇਬਲ ਹੈ ਕੰਪਨੀ ਪਾਲਿਸੀ ਦੇ ਵਿੱਚ, ਔਰ ਆਪਣੀ ਇੱਕ ਇਨਸੈਂਟਿਵ ਬੁਕਲੈਟ ਵੀ ਆਉਂਦੀ ਹੈ, ਉਹਦੇ 'ਚ ਤੁਸੀਂ ਇਹਨੂੰ ਚੰਗੀ ਤਰ੍ਹਾਂ ਪੜ੍ਹ ਕੇ ਸਮਝ ਸਕਦੇ ਹੋ। ਕਿਸੇ ਤਰ੍ਹਾਂ ਦੀ ਵੀ ਕਲੈਰਿਟੀ ਲੈਣੀ ਹੈ ਤਾਂ ਅੱਜ ਲਓ, 31 ਮਾਰਚ ਨੂੰ ਜਾ ਕੇ ਜਾਂ 30 ਅਪ੍ਰੈਲ ਨੂੰ ਜਾ ਕੇ ਕਲੈਰਿਟੀ ਲੈਣ ਦਾ ਫਾਇਦਾ ਨਹੀਂ ਹੋਏਗਾ। ਅੱਜ ਆਪਣੇ ਕੋਲ ਪੂਰਾ ਸਮੇਂ ਹੈ ਚੰਗੀ ਤਰ੍ਹਾਂ ਇਹ ਕੁਆਲੀਫਿਕੇਸ਼ਨ ਨੂੰ ਸਮਝ ਸਕਦੇ ਆਪਾਂ। ਅਗਰ ਇਹ ਆਪਾਂ ਕੁਆਲੀਫਾਈ ਕਰ ਲੈਂਦੇ, ਆਪਾਂ ਨੂੰ ਸਟੇਟਸ ਮਿਲ ਜਾਂਦਾ, ਤਾਂ ਫਿਰ ਆਪਾਂ ਨੂੰ ਕੀ ਮਿਲੇਗਾ? ਇੱਕ ਬੜੀ ਹੀ ਮਜ਼ੇਦਾਰ ਇੱਕ ਰਿਟਰੀਟ ਮਿਲੇਗੀ, 3 ਰਾਤਾਂ 4 ਦਿਨ ਦੀ, 2 ਜਣਿਆਂ ਨੂੰ ਮਿਲੇਗੀ। ਤੁਸੀਂ ਹਸਬੈਂਡ ਵਾਈਫ ਹੀ ਜਾ ਸਕਦੇ ਹੋ, ਆਪਣੀ ਟੀਮ ਦੇ ਵਿੱਚੋਂ ਕਿਸੇ ਨੂੰ ਲੈ ਕੇ ਜਾ ਸਕਦੇ ਹੋ। ਬੜਾ ਹੀ ਮਜ਼ੇਦਾਰ ਟ੍ਰਿਪ ਹੁੰਦਾ। ਲਫਜ਼ਾਂ 'ਚ ਅਗੇਨ ਮੈਂ ਦੱਸਦਾ ਹੁੰਦਾ ਕਿ ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਇਹਨੂੰ ਸਿਰਫ ਐਕਸਪੀਰੀਅੰਸ ਹੀ ਕੀਤਾ ਜਾ ਸਕਦਾ। ਕਰਾਂਗੇ ਫਿਰ ਆਪਾਂ। ਔਰ ਬੈਸਟ ਪਾਰਟ ਕੀ ਹੁੰਦਾ, ਉੱਥੇ ਬੜੇ ਅੱਛੇ ਅੱਛੇ ਲੀਡਰ ਜੋ ਇੰਟਰਨੈਸ਼ਨਲ ਲੈਵਲ 'ਤੇ ਆਪਣੇ ਕੋਲ ਆਉਂਦੇ ਆ, ਉਹਨਾਂ ਤੋਂ ਬੜੀਆਂ ਅੱਛੀਆਂ ਅੱਛੀਆਂ ਟ੍ਰੇਨਿੰਗਸ ਮਿਲਦੀਆਂ, ਜਿਹੜੀਆਂ ਤੁਹਾਡੇ ਬਿਜ਼ਨਸ ਨੂੰ ਗਰੋ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੀਆਂ, ਔਰ ਇਹ ਕਰਦੇ ਕਰਦੇ ਕੁਛ ਐਕਸਟਰਾ ਬੈਨੀਫਿਟ ਵੀ ਲੈ ਸਕਦੇ ਆਪਾਂ। ਮੈਂ ਦੇਖ ਰਿਹਾ ਸੀ ਹੁਣ ਆਪਾਂ ਜਦੋਂ ਸਟਾਕਹੋਮ ਗਏ ਜਾਂ ਹੋਰ ਵੀ ਕਈ ਸਾਰੇ ਵੀਡੀਓਜ਼ ਵੀ ਅਵੇਲੇਬਲ ਨੇ ਆਪਣੇ, ਜਦੋਂ ਤੁਸੀਂ ਈਗਲ ਮੈਨੇਜਰ ਸਟੇਟਸ ਕੁਆਲੀਫਾਈ ਕਰਦੇ ਹੋ, ਜਨਰਲੀ ਇਹ ਦੇਖਿਆ ਗਿਆ ਕਿ ਮੈਕਸੀਮਮ ਇੱਕ ਨੋਰਮਲ ਮੈਨੇਜਰ ਔਰ ਇੱਕ ਈਗਲ ਮੈਨੇਜਰ ਜਿਹੜਾ ਹੁੰਦਾ, ਜਿਹੜਾ ਇੱਕ ਈਗਲ ਮੈਨੇਜਰ ਦਾ ਉਹਦਾ ਨੋਰਮਲ ਮੈਨੇਜਰ ਦੇ ਨਾਲੋਂ ਆਲਮੋਸਟ ਡਬਲ ਪੇ ਆਊਟ ਹੁੰਦਾ। ਮੰਥਲੀ ਪੇ ਆਊਟ ਦੀ ਗੱਲ ਕਰ ਰਹੇ ਆਪਾਂ, ਤੁਸੀਂ ਚਾਹੋ ਤਾਂ ਉਹਨੂੰ ਮੈਚ ਕਰ ਸਕਦੇ ਹੋ, ਠੀਕ ਹੈ। ਔਰ ਡੇਟਾ ਇਹ ਬੋਲਦਾ ਅਰਾਊਂਡ ਮੇਰੇ ਖਿਆਲ 60% ਦੇ ਆਸਪਾਸ ਜੋ ਲੋਕ ਈਗਲ ਮੈਨੇਜਰ ਕੁਆਲੀਫਾਈ ਕਰ ਲੈਂਦੇ ਨੇ, ਉਹ ਚੇਅਰਮੈਨ ਬੋਨਸ ਵੀ ਕੁਆਲੀਫਾਈ ਕਰ ਲੈਂਦੇ ਨੇ, ਕਿਉਂਕਿ ਐਵਰੇਜ ਮੈਂਟੇਨ ਹੋਣੀ ਸ਼ੁਰੂ ਹੋ ਜਾਂਦੀ ਨਾ। ਔਰ ਇੰਡੀਆ ਦੇ ਵਿੱਚ ਅਗਰ ਮੈਂ ਦੇਖਾਂ, ਜਿਹੜੇ ਲੋਕ ਈਗਲ ਮੈਨੇਜਰ ਕੁਆਲੀਫਾਈ ਕਰ ਲੈਂਦੇ ਨੇ, ਔਰ ਮੇਰੇ ਖਿਆਲ 'ਚ ਮੈਕਸੀਮਮ ਜਿਹੜੇ ਲੋਕ ਨੇ ਉਹ ਮੈਨੇਜਰ ਰਿਟਰੀਟ ਜਿਹੜਾ ਆਪਣਾ ਬੜਾ ਹੀ ਮਜ਼ੇਦਾਰ ਇੰਡੀਆ ਦਾ ਟੂਰ ਹੁੰਦਾ, ਉਹਨੂੰ ਵੀ ਕੁਆਲੀਫਾਈ ਕਰ ਲੈਂਦੇ ਨੇ, ਕਿਉਂਕਿ ਕੁਆਲੀਫਿਕੇਸ਼ਨ ਆਲਮੋਸਟ ਨੇੜੇ ਤੇੜੇ ਹੈ ਔਰ ਟਾਈਮਲਾਈਨ ਵੀ ਆਲਮੋਸਟ ਨੇੜੇ ਤੇੜੇ ਨੇ। ਕਰਾਂਗੇ ਫਿਰ, ਕਰਾਂਗੇ ਕਿੱਦਾਂ?
ਸਭ ਤੋਂ ਪਹਿਲਾਂ ਡਿਸੀਜ਼ਨ ਲੈਣਾ ਪੈਗਾ। ਸਿਰਫ ਟਾਰਗੇਟ ਲਿਖਣ ਨਾਲ ਕਰਨ ਦੇ ਨਾਲ ਨਹੀਂ ਹੋਣਾ, ਡਿਸੀਜ਼ਨ ਲੈਣਾ ਪੈਗਾ, ਕਲੀਅਰ ਡਿਸੀਜ਼ਨ। ਡਿਸੀਜ਼ਨ ਇਜ਼ ਸਮਥਿੰਗ ਐਲਸ, ਮੈਨੂੰ ਲੱਗਦਾ ਇਹ 4-5 ਪੁਆਇੰਟ ਮੈਂ ਦੱਸਾਂਗਾ ਤੁਹਾਨੂੰ ਅਗਰ ਤੁਸੀਂ ਇਹਨੂੰ ਅਚੀਵ ਕਰਨਾ। ਡਿਸੀਜ਼ਨ ਲਾਂਗੇ ਆਪਾਂ, ਡਿਸੀਜ਼ਨ ਛੋਟਾ ਜਿਹਾ, ਇੱਕ ਸਿਰਫ ਟਾਰਗੇਟ ਲਿਖਣਾ ਨਹੀਂ ਹੁੰਦਾ। ਜਨਰਲੀ ਆਪਾਂ ਨੈਟਵਰਕ ਮਾਰਕੀਟਿੰਗ 'ਚ ਬਾਰ ਬਾਰ ਇੱਕੋ ਗੱਲ ਕਹੀ ਜਾਂਦੀ, ਗੋਲ ਸੈੱਟ ਕਰੋ, ਟਾਰਗੇਟ ਲਿਖੋ। ਬੜੇ ਸਾਰੇ ਲੋਕ ਲਿਖ ਤਾਂ ਲੈਂਦੇ ਨੇ, ਅਚੀਵ ਬੜੇ ਘੱਟ ਲੋਕ ਕਰਦੇ ਨੇ, ਕਿਉਂਕਿ ਜਦੋਂ ਤੱਕ ਤੁਸੀਂ ਡਿਸਾਈਡ ਨਹੀਂ ਕਰੋਗੇ ਉਦੋਂ ਤੱਕ ਕੰਮ ਹੀ ਨਹੀਂ ਸ਼ੁਰੂ ਹੋਣਾ। ਡਿਸੀਜ਼ਨ ਇਜ਼ ਨੋਟ ਵੈਰੀ ਸਮਾਲ ਥਿੰਗ ਕਿ ਮੈਂ ਕਰਨਾ ਜਾਂ ਨਹੀਂ ਕਰਨਾ। ਡਿਸੀਜ਼ਨ ਇਜ਼ ਅ ਵੈਰੀ ਲੌਂਗ ਟਾਸਕ, ਜਿਹਦੇ ਤੁਸੀਂ ਕਰਨਾ ਜਾਂ ਨਹੀਂ ਕਰਨਾ ਪਹਿਲਾਂ ਉਹ ਡਿਸਾਈਡ ਕਰੋਗੇ, ਕਿੱਦਾਂ ਕਰਨਾ, ਕੀ ਕਰਨਾ, ਕਿਵੇਂ ਕਰਨਾ, ਉਹ ਸਾਰਾ ਪ੍ਰੋਸੈਸ ਵੀ ਡਿਸਾਈਡ ਕਰੋਗੇ, ਦੈਨ ਯੂ ਨੀਡ ਟੂ ਫੋਲੋ ਦੀ ਐਕਸ਼ਨਸ। ਨੈਕਸਟ ਕੀ ਹੈ, ਡਿਜ਼ਾਇਰਡ ਐਕਸ਼ਨ ਲੈਣੇ ਪੈਣਗੇ। ਕਿੰਨੇ ਕੁ ਲੈਣੇ ਪੈਣਗੇ? ਸੋਚ ਲਿਆ ਤਾਂ ਹੋ ਜਾਏਗਾ, ਇੱਕ ਵਾਰੀ ਟਰਾਈ ਕੀਤਾ ਤਾਂ ਹੋ ਜਾਏਗਾ, ਬਾਰ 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 ਰੂਟੀਨ। ਆਪਾਂ ਹੁਣ ਗੱਲ ਕਰ ਰਹੇ ਸੀ, ਸਰ ਨੇ ਵੀ ਬੜਾ ਅੱਛਾ ਡਿਸਕਸ ਕੀਤਾ, ਡੇਲੀ ਕੰਮ ਕਰਨਾ ਪਏਗਾ ਇਹਨੂੰ। ਜਿੱਦਾਂ ਆਪਾਂ ਕੋਈ ਵੀ ਨੌਕਰੀ ਜਾਂ ਕੋਈ ਵੀ ਬਿਜ਼ਨਸ ਕਰਦੇ ਹਾਂ, ਇਹਨੂੰ ਵੀ ਡੇਲੀ ਹੀ ਕਰਨਾ ਪਏਗਾ। ਡੇਲੀ ਕਿਸ ਤਰ੍ਹਾਂ ਕਰਨਾ ਪਏਗਾ? ਫੋਕਸ ਰਹਿ ਕੇ ਕਰਨਾ ਪਏਗਾ। ਫੋਕਸ ਕਿੱਥੇ ਹੋਣਾ ਚਾਹੀਦਾ? ਚੈਲੇਂਜਸ ਵੱਲ ਜਾਂ ਟਾਰਗੇਟ ਵੱਲ, ਆਪਣੇ ਗੋਲ ਵੱਲ? ਚੈਲੇਂਜਸ ਵੀ ਆਉਣਗੇ, ਛੋਟੇ ਮੋਟੇ ਡਿਸਟਰੈਕਸ਼ਨ ਵੀ ਆਉਣਗੀਆਂ, ਅਤੇ ਆਪਣਾ ਕੀ ਹੋਣਾ ਚਾਹੀਦਾ? ਕਲੀਅਰ ਫੋਕਸ ਹੋਣਾ ਚਾਹੀਦਾ। ਔਰ ਬਹੁਤ ਹੀ ਬਹੁਤ ਵੱਡੀ ਚੀਜ਼ ਹੈ ਕਿ ਆਪਾਂ ਨੂੰ ਹਮੇਸ਼ਾ ਹੀ ਹਮੇਸ਼ਾ ਐਥਿਕਸ ਨੂੰ ਫੋਲੋ ਕਰਨ ਦੀ ਲੋੜ ਹੈ। ਕੋਈ ਵੀ ਕਦੀ ਵੀ ਗਲਤੀ ਨਾਲ ਕੋਈ ਗਲਤੀ ਨਹੀਂ ਕਰਨੀ, ਨਾ ਤੁਹਾਡੇ ਕੋਲੋਂ ਨਾ ਤੁਹਾਡੀ ਟੀਮ ਤੋਂ ਹੋਣੀ ਚਾਹੀਦੀ ਹੈ। ਤੁਸੀਂ ਕੰਪਨੀ ਪਾਲਿਸੀ, ਲਾਅ ਆਫ ਲੈਂਡ, ਜਿਹੜੇ ਆਪਣੇ ਇੰਡੀਆ ਦਾ ਕਾਨੂੰਨ ਹੈ, ਇਹ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਰੇ ਜੋ ਵੀ ਸਟੈਪ ਲੈਣੇ, ਜੋ ਵੀ ਕੰਮ ਕਰਨਾ, ਉੱਦਾਂ ਹੀ ਕਰਨਾ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲਾਅ ਬ੍ਰੇਕ ਨਹੀਂ ਕਰਨਾ, ਨਾ ਕੰਪਨੀ ਦਾ, ਨਾ ਲਾਅ ਆਫ ਲੈਂਡ ਨੂੰ। ਸਰ ਨੇ ਆਲਰੇਡੀ ਬੜੀ ਅੱਛੀ ਪ੍ਰੈਜੈਂਟੇਸ਼ਨ ਦੇ ਵਿੱਚ ਇਹਦੇ ਬਾਰੇ ਬੜਾ ਸਾਰਾ ਡਿਟੇਲ ਦੇ ਵਿੱਚ ਆਲਰੇਡੀ ਦੱਸ ਦਿੱਤਾ ਹੋਇਆ। ਜਾਣ ਕੇ ਜਾਂ ਅਣਜਾਣੇ 'ਚ ਗਲਤੀ ਨਾਲ ਵੀ ਕੋਈ ਗਲਤੀ ਨਹੀਂ ਹੋਣੀ ਚਾਹੀਦੀ। ਸਭ ਤੋਂ ਜ਼ਰੂਰੀ ਚੀਜ਼ ਕੀ ਹੈ? ਨੈਵਰ ਐਵਰ ਗਿਵ ਅਪ। ਉਤਾਰ ਚੜਾਵ ਵੀ ਆਉਣਗੇ, ਡਿਸਟਰੈਕਸ਼ਨ ਵੀ ਹੋਣਗੀਆਂ। ਮੈਂ ਜਦੋਂ ਤੱਕ ਇਸ ਸਫ਼ਰ 'ਚ ਆਇਆ, ਮੈਂ ਕਦੀ ਹਾਲੇ ਤੱਕ ਤੁਹਾਨੂੰ ਕੋਈ ਵੀ ਆਪਣੀ ਚੈਲੇਂਜ ਨਹੀਂ ਦੱਸਿਆ। ਚੈਲੇਂਜ ਮੈਨੂੰ ਵੀ ਬੜੇ ਆਏ, ਬਟ ਉਹ ਪਾਰਟ ਐਂਡ ਪਾਰਸਲ ਆਫ ਦੀ ਸਿਸਟਮ ਸੀਗੇ। ਕਈ ਲੋਕ ਮੇਰੇ ਨਾਲ ਚੱਲੇ ਨਹੀਂ, ਕਈ ਚਲਦੇ ਚਲਦੇ ਰੁਕ ਗਏ, ਕਈ ਚਲਦੇ ਚਲਦੇ ਥੋੜ੍ਹੀ ਅੱਗੇ ਜਾ ਕੇ ਰੁਕ ਗਏ, ਔਰ ਕਈ ਹੋਰ ਰੰਗ ਬਿਰੰਗੇ ਚੈਲੇਂਜਸ ਵੀ ਆਏ। ਉਹ ਸਾਰੇ ਬਿਜ਼ਨਸ ਦੇ ਵਿੱਚ ਹੀ ਆਉਂਦੇ ਨੇ, ਜੋਬ 'ਚ ਵੀ ਆਉਂਦੇ ਕਿ ਨਹੀਂ ਆਉਂਦੇ। ਸੋ ਇਹ ਪਾਰਟ ਐਂਡ ਪਾਰਸਲ ਆਫ ਦੀ ਬਿਜ਼ਨਸ ਹੈ, ਪਰ ਆਪਾਂ ਕੀ ਕਰਨਾ, ਹਮੇਸ਼ਾ ਫੋਕਸ ਰਹਿਣਾ ਔਰ ਕਦੀ ਵੀ ਗਿਵ ਅਪ ਨਹੀਂ ਕਰਨਾ। ਔਰ ਅਗਰ ਆਪਾਂ ਗਿਵ ਅਪ ਨਹੀਂ ਕਰਾਂਗੇ ਤਾਂ ਫਾਈਨਲੀ ਕੀ ਹੋਏਗਾ? ਅਚੀਵਮੈਂਟ ਹੋਏਗੀ। ਕੀ ਹੋਏਗੀ ਅਚੀਵਮੈਂਟ? ਕਰਨਾ ਚਾਹੁੰਦੇ ਹਾਂ ਅਚੀਵਮੈਂਟ? ਕੀ ਮਿਲੇਗਾ ਆਪਾਂ ਨੂੰ 2020 ਦੇ ਵਿੱਚ? ਕਰਨਾ ਚਾਹੁੰਦੇ ਹੋ? ਫਿਰ ਚੂਜ਼ ਕਰੋ। ਪਤਾ ਹੈ ਜਾਣਾ ਕਿ ਬਹਾਮਾਸ ਜਾਣਾ ਹੈ? ਕਿੱਥੇ ਜਾਣਾ ਹੈ? ਡਿਸਾਈਡ ਕਰਨਾ ਪਏਗਾ ਆਪਾਂ ਨੂੰ। ਇੱਕ ਛੋਟੀ ਜਿਹੀ ਸੇਇੰਗ ਹੈ, ਹਾਰਦੇ ਉਹ ਲੋਕ ਨੇ ਜੋ ਮੰਨ ਲੈਂਦੇ ਨੇ, ਹਾਰਤੇ ਵੋ ਲੋਕ ਹੈ ਜੋ ਮਾਨ ਲੇਤੇ ਹੈ, ਔਰ ਜੀਤੇ ਵੋ ਲੋਕ ਹੈ ਜੋ ਠਾਨ ਲੇਤੇ ਹੈ। ਸੋ ਡਿਸਾਈਡ ਕਰੋ, ਠਾਨਣਾ ਪਏਗਾ ਆਪਾਂ ਨੂੰ। ਜੇ ਆਪਾਂ ਡਿਸਾਈਡ ਕਰਾਂਗੇ ਐਥੀਕਲ ਵੇ 'ਚ, ਜੈਨੂਅਨ ਵੇ 'ਚ, ਇਹ ਸਾਰੀਆਂ ਚੀਜ਼ਾਂ ਤੁਹਾਡੇ ਲਈ ਵੀ ਕਾਮਨ ਨੇ। ਜਿਸ ਦਿਨ ਤੁਸੀਂ ਫੋਰਮ ਭਰਿਆ ਸੀ, ਉਸੇ ਦਿਨ ਤੋਂ ਇਹ ਸਾਰੀਆਂ ਚੀਜ਼ਾਂ ਦਾ ਇੱਕ ਦਰਵਾਜ਼ਾ ਤੁਹਾਡੇ ਲਈ ਵੀ ਖੁੱਲ੍ਹ ਗਿਆ ਸੀਗਾ, ਹੈ ਨਾ। ਸੋ ਕਰਨਾ ਕੀ ਹੁਣ? ਆਪਾਂ ਫੋਕਸ ਰਹਿ ਕੇ ਜੈਨੂਅਨ ਵੇ ਦੇ ਵਿੱਚ ਬਿਜ਼ਨਸ ਨੂੰ ਬਿਲਡ ਕਰਨਾ, ਔਰ ਇਹ ਸਾਰੀਆਂ ਚੀਜ਼ਾਂ ਨੂੰ ਇੰਜੋਏ ਕਰਨਾ, ਔਰ ਯੂ ਕੈਨ ਆਲਸੋ ਸੋਰ ਲਾਈਕ ਐਨ ਈਗਲ। ਆਲ ਦਾ ਬੈਸਟ ਜੀ, ਸੀ ਯੂ ਆਲ ਇਨ ਭਾਮਾਜ਼।